ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ ਯੂਟਿਊਬ ਫਾਰਮਰ ਚੈਨਲ 'ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਅੱਜ ਗੱਲ ਕਰਦੇ ਹਾਂ 24-25 ਮਾਰਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਸਾਨਾਂ ਲਈ ਕੀ ਫਸਲੀ ਸੁਝਾਅ ਹੈ। ਸੋ ਪਹਿਲਾਂ ਗੱਲ ਕਰੀਏ, ਅੱਜ ਸਵੇਰ ਤੋਂ ਬੱਦਲਬਾਈ ਦਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ। ਕਾਰਨ ਹੈ ਕਿ ਜਿਹੜਾ ਇੱਕ ਹਲਕਾ ਦਰਮਿਆਨਾ ਜਿਹਾ ਸਿਸਟਮ ਆ ਪਹਾੜੀ ਖੇਤਰਾਂ ਵਿੱਚ ਪਹੁੰਚਿਆ, ਉਹਦੇ ਚੱਲਦੇ ਪੰਜਾਬ ਵਿੱਚ ਅੱਜ ਬੱਦਲਬਾਈ ਸਵੇਰ ਤੜਕੇ ਸਮੇਂ ਤੋਂ ਦੇਖਣ ਨੂੰ ਮਿਲ ਰਹੀ ਹੈ ਅਤੇ ਜਿਹੜੀ ਕਿ ਲਗਭਗ ਦੁਪਹਿਰ ਤੱਕ ਇਸੇ ਤਰ੍ਹਾਂ ਰਹੇਗੀ। ਸੋ ਇਹ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ। ਮੀਂਹ ਦੇ ਹਾਲਾਤ ਵੀ ਕੁਝ ਪੰਜਾਬ ਦੇ 2-4 ਜ਼ਿਲ੍ਹਿਆਂ ਦੇ ਵਿੱਚ ਬਣ ਸਕਦੇ ਨੇ। ਹਲਕਾ ਫੁਲਕਾ ਮੀਂਹ ਆ ਪੰਜਾਬ ਦੇ ਕੁੱਲ ਮਿਲਾ ਕੇ 20-30% ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਸੋ ਜਿਹਦੇ ਵਿੱਚ ਪਹਿਲਾਂ ਜੇ ਇਲਾਕਿਆਂ ਦੀ ਹੀ ਗੱਲ ਕਰੀਏ, ਉਸ ਤੋਂ ਬਾਅਦ ਆਪਾਂ ਫਸਲਾਂ ਦੀ ਗੱਲ ਕਰਾਂਗੇ, ਸੁਝਾਅ ਬਾਰੇ ਕੀ ਇਹ ਸੁਝਾਅ ਹੈ। ਸੋ ਪਹਿਲਾਂ ਮੌਸਮ ਵਿੱਚ ਥੋੜ੍ਹਾ ਬਹੁਤ ਮੀਂਹ ਦੇ ਹਾਲਾਤ ਆਪਾਂ ਨੂੰ ਪੱਛਮੀ ਜਿਹੜੇ ਆਪਣੇ ਸਰਹੱਦੀ ਜ਼ਿਲ੍ਹੇ ਪੈ ਜਾਂਦੇ ਨੇ, ਜਿਹਦੇ ਵਿੱਚ ਅੰਮ੍ਰਿਤਸਰ ਦੇ ਇਲਾਕੇ ਹੋ ਗਏ, ਤਰਨ ਤਾਰਨ ਸਾਹਿਬ ਦੇ ਹੋ ਗਏ ਅਤੇ ਆਪਣਾ ਕੁਝ ਭਾਗ ਫਰੀਦਕੋਟ ਦੇ ਆਸ ਪਾਸ ਦੇ ਫਾਜ਼ਿਲਕਾ, ਫਿਰੋਜ਼ਪੁਰ ਅਤੇ ਮੋਗੇ ਜ਼ਿਲ੍ਹੇ ਦੇ ਭਾਗ ਇੱਕ ਦੋ ਹਿੱਸੇ ਦੇ ਵਿੱਚ ਬਰਨਾਲੇ ਦੇ ਆਉਣਗੇ ਅਤੇ ਜਲੰਧਰ ਕਪੂਰਥਲਾ ਦੇ ਥੋੜ੍ਹੇ ਬਹੁਤ ਭਾਗ ਆ ਜਾਣਗੇ, ਲੁਧਿਆਣੇ ਜ਼ਿਲ੍ਹੇ ਦੇ ਪੱਛਮੀ ਹਿੱਸੇ ਆ ਸਕਦੇ ਨੇ। ਸੋ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬੱਦਲਬਾਈ ਨਾਲ ਪੈਚੀ ਰੂਪ ਵਿੱਚ ਮੀਂਹ ਦੇ ਹਾਲਾਤ ਬਣ ਸਕਦੇ ਨੇ, ਹਲਕੇ ਫੁਲਕੇ ਕੁਝ ਹਿੱਸਿਆਂ ਵਿੱਚ ਕਿਣ-ਮਿਣ ਅਤੇ ਕੁਝ ਭਾਗਾਂ ਵਿੱਚ ਥੋੜ੍ਹੇ ਬਹੁਤ ਹਲਕੇ ਫੁਲਕੇ ਮੀਂਹ ਦੇ ਛਰਾਟੇ ਪੈ ਸਕਦੇ ਨੇ। ਹਾਲਾਂਕਿ ਕੋਈ ਜ਼ਿਆਦਾ ਵੱਡੀ ਤਕੜੀ ਕਾਰਵਾਈ ਜਾਂ ਕੋਈ ਭਾਰੀ ਮੀਂਹ ਦੇ ਅਸਾਰ ਨਹੀਂ ਹਨ, ਹਲਕੇ ਦਰਮਿਆਨੇ ਮੀਂਹ ਦੇ ਛਰਾਟੇ ਜਾਂ ਕਣਮਿਣ ਦਾ ਮਾਹੌਲ ਬਣ ਸਕਦਾ ਹੈ ਅਤੇ ਹਵਾਵਾਂ ਅੱਜ ਉੱਤਰ ਪੱਛਮ ਦਿਸ਼ਾ ਤੋਂ ਹੀ ਵਿਗੜਨਗੀਆਂ। ਜ਼ਿਆਦਾਤਰ ਰੁੱਖ ਉੱਤਰੀ ਦਿਸ਼ਾ ਤੋਂ ਰਹੇਗਾ ਅਤੇ ਗਤੀ ਨੋਰਮਲ ਨਾਲੋਂ ਥੋੜ੍ਹੀ ਜਿਹੀ ਤੇਜ਼ ਰਹੇਗੀ। ਸੋ ਜਿਹਦੇ ਚੱਲਦੇ ਕਿਸਾਨਾਂ ਨੂੰ ਸਲਾਹ ਹੈ ਕਿ ਜਿਹੜੇ ਕਿਸਾਨ ਕਣਕਾਂ ਨੂੰ ਪਾਣੀ ਲਗਾ ਰਹੇ ਨੇ ਤਾਂ ਉਹ ਅੱਜ ਪਾਣੀ ਨਾ ਲਗਾਇਆ ਜਾਵੇ, ਕਿਉਂਕਿ ਮੀਂਹ ਦੇ ਵੀ ਹਾਲਾਤ ਥੋੜ੍ਹੇ ਬਹੁਤ ਬਣ ਸਕਦੇ ਨੇ, ਬਾਕੀ ਹਵਾਵਾਂ ਦੀ ਗਤੀ ਥੋੜ੍ਹੀ ਜਿਹੀ ਤੇਜ਼ ਰਹੇਗੀ। ਸੋ ਜਿਸ ਕਰਕੇ ਫਸਲਾਂ ਦਾ ਡਿੱਗ ਕੇ ਨੁਕਸਾਨ ਹੋਣ ਦਾ ਖਤਰਾ ਬਣਿਆ ਹੋਇਆ ਹੈ ਅਤੇ ਬਾਕੀ ਜਿਹੜੇ ਕਿਸਾਨਾਂ ਨੇ ਫਸਲਾਂ ਦੇ ਉੱਪਰ ਛਿੜਕਾਅ ਵਗੈਰਾ ਕਰਨਾ ਹੈ, ਮੱਕੀ 'ਤੇ, ਕਣਕ 'ਤੇ ਜਾਂ ਕਿਸੇ ਹੋਰ ਫਸਲ 'ਤੇ, ਤਾਂ ਉਹ ਅੱਜ ਦੁਪਹਿਰ ਤੱਕ ਸਪਰੇਅ ਵਗੈਰਾ ਨਾ ਕੀਤੀ ਜਾਵੇ। ਦੁਪਹਿਰ ਤੋਂ ਬਾਅਦ ਮੌਸਮ ਸਾਫ਼ ਹੋਣ ਦੇ ਅਸਾਰ ਨੇ ਤਾਂ ਫਿਰ ਦੁਪਹਿਰ ਬਾਅਦ ਸ਼ਾਮ ਦੇ ਆਸ ਪਾਸ ਸਪਰੇਅ ਵਗੈਰਾ ਕੀਤੀ ਜਾ ਸਕਦੀ ਹੈ। ਅਤੇ ਜਿਹੜੇ ਕਿਸਾਨ ਪਾਣੀ ਲਗਾ ਰਹੇ ਨੇ ਮੱਕੀ ਨੂੰ, ਕਿਉਂਕਿ ਇਸ ਵੇਲੇ ਮੱਕੀ ਨੂੰ ਵੀ ਪਾਣੀ ਲੱਗ ਰਹੇ ਨੇ ਅਤੇ ਮੱਕੀ ਨੂੰ ਪਾਣੀ ਲਗਾਉਣ ਤੋਂ ਵੀ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ। ਛੋਟੀ ਮੱਕੀ ਨੂੰ ਜੇਕਰ ਪਾਣੀ ਲੱਗ ਕੇ ਉੱਪਰ ਮੀਂਹ ਪੈਂਦਾ ਹੈ ਤਾਂ ਕੋਈ ਪੀੜਾਪਣ ਆਉਣ ਦੇ ਚਾਂਸ ਬਣ ਸਕਦੇ ਨੇ, ਪਰ ਮੀਂਹ ਦੇ ਹਾਲਾਤ ਬਹੁਤ ਜ਼ਿਆਦਾ ਨਹੀਂ ਹਨ। ਸੋ ਜਿਸ ਕਰਕੇ ਮੱਕੀ ਵਾਲੇ ਕਿਸਾਨਾਂ ਨੂੰ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਜੇਕਰ ਫਸਲ ਜ਼ਿਆਦਾ ਸੋਕੇ ਦੇ ਵਿੱਚ ਆ ਤਾਂ ਉਹ ਪਾਣੀ ਲਗਾ ਸਕਦੇ ਨੇ। ਜੇਕਰ ਇੱਕ ਦਿਨ ਰੁਕਿਆ ਜਾ ਸਕਦਾ ਹੈ ਤਾਂ ਉਹ ਅੱਜ ਦਾ ਦਿਨ ਜੇਕਰ ਰੋਕ ਲੈਂਦੇ ਤਾਂ ਚੰਗੀ ਗੱਲ ਹੈ, ਕਿਉਂਕਿ ਕਈ ਵਾਰ ਹੁੰਦਾ ਕੀ ਹੈ ਕਿ ਛੋਟੇ ਮੋਟੇ ਇਲਾਕੇ ਦੇ ਵਿੱਚ ਕਈ ਵਾਰ ਚੰਗਾ ਇੱਕ ਤਕੜਾ ਛਰਾਟਾ ਮੀਂਹ ਦਾ ਪੈ ਜਾਂਦਾ ਹੈ ਤਾਂ ਅਜਿਹਾ ਜਿਹੜਾ ਛਰਾਟਾ ਪੈਂਦਾ ਹੈ ਉਹ ਮੱਕੀ ਦੀ ਫਸਲ ਲਈ ਕਾਫ਼ੀ ਜ਼ਿਆਦਾ ਲਾਹੇਵੰਦ ਹੈ, ਕਿਉਂਕਿ ਹਲਕੀ ਜਿਹੀ ਗਿੱਲ ਮਿਲ ਜਾਂਦੀ ਹੈ ਮੱਕੀ ਨੂੰ ਤਾਂ ਅਜਿਹੀ ਗਿੱਲ ਦੇ ਵਿੱਚ ਮੱਕੀ ਹੈ ਜਿਹੜੀ ਕੱਦ ਕਾਠ ਬਹੁਤ ਵਧੀਆ ਕਰਦੀ ਹੈ, ਗਰੋਥ ਬਹੁਤ ਜ਼ਿਆਦਾ ਕਰਦੀ ਹੈ। ਅਤੇ ਬਾਕੀ ਅੱਜ ਦੁਪਹਿਰ ਬਾਅਦ ਇਹ ਸਿਸਟਮ ਅੱਗੇ ਨਿਕਲ ਜਾਵੇਗਾ ਬੱਦਲਬਾਈ, ਫਿਰ ਮੌਸਮ ਸੁਧਰਨਾ ਸ਼ੁਰੂ ਹੋ ਜਾਵੇਗਾ, ਬੱਦਲਬਾਈ ਸਾਫ਼ ਹੋ ਜਾਵੇਗੀ ਅਤੇ ਕੱਲ੍ਹ ਫਿਰ 25 ਮਾਰਚ ਨੂੰ ਮੌਸਮ ਪੰਜਾਬ ਦਾ ਜ਼ਿਆਦਾਤਰ ਆਪਾਂ ਨੂੰ ਠੀਕ ਠਾਕ ਹੀ ਦੇਖਣ ਨੂੰ ਮਿਲੂਗਾ, ਚੰਗਾ ਸਾਫ਼ ਰਹੇਗਾ। ਉਸ ਤੋਂ ਬਾਅਦ ਫਿਰ ਕਿਸਾਨ ਵੀਰ ਆਪਣੀਆਂ ਜੋ ਵੀ ਫਸਲਾਂ ਦੇ ਕੰਮ ਕਾਰ ਕਰਵਾਈਆਂ ਆਪਣੀਆਂ ਗਤੀਵਿਧੀਆਂ ਨੇ ਉਹ ਫਿਰ ਇੱਕ ਵਾਰ ਸ਼ੁਰੂ ਕਰ ਸਕਦੇ ਨੇ। ਅਤੇ ਦਿਨ ਦਾ ਟੈਂਪਰੇਚਰ ਅੱਜ ਨੋਰਮਲ ਨਾਲੋਂ ਜੋ 30 ਡਿਗਰੀ ਤੋਂ ਆਸ ਪਾਸ ਜਾਂ 30 ਤੋਂ ਪਲੱਸ ਬਣਿਆ ਹੋਇਆ ਸੀ ਤਾਪਮਾਨ ਉਹ ਘਟੇਗਾ ਅਤੇ ਟੈਂਪਰੇਚਰ ਜਿਹੜਾ ਦਿਨ ਦਾ ਉਹ ਲਗਭਗ 27-28 ਡਿਗਰੀ ਦੇ ਆਸ ਪਾਸ ਦਰਜ ਕੀਤਾ ਜਾਵੇਗਾ।